ਪਿੰਡੋਂ ਨਵੇਂ ਨਵੇਂ ਆਏ ਤੇ ਵੇਖੀਆਂ ਇਹ ਨਾਰਾਂ ਐ, ਕੋਠੀਆਂ ਘਰਾਂ ਐ, ਸੈਕਟਰ 17 ਜਿਨ੍ਹਾਂ ਨੇ ਸਾਨੂੰ ਮੋਲਿਆ, ਸਾਡੀ ਸਾਦਗੀ ਨੂੰ ਸਾਥੋਂ ਖੋਲਿਆ। ਉੱਤੋਂ ਤੂੰ ਮਿਲ ਗਈ, ਪਹਿਲਾਂ ਤਾਂ ਲੱਗਿਆ ਕਿ ਕਿਸਮਤ ਖੁੱਲ ਗਈ, ਤੈਨੂੰ ਤਾਂ ਯਾਦ ਹੀ ਹੋਣਾ ਸਭ ਕੁਝ, ਕਿਉਂ ਹੁਣ ਭੁੱਲ ਗਈ। ਜਿਹੜੇ ਤੂੰ ਨਖਰੇ ਵਿਖਾਉਂਦੀ ਸੀ ਉਹ ਵੀ ਮੈਂ ਸਹਿ ਗਿਆ, ਖਰਚੇ ਕਰਾਉਂਦੀ ਸੀ ਉਹ ਵੀ ਮੈਂ ਸਹਿ ਗਿਆ। 365 ਚਰਿੱਤਰ ਨਾਰ ਤੇ ਗੱਲ 16 ਨੇ ਸੱਚ